हेलो स्टूडेंट्स, आई एम सुखविंदर फ्रॉम डिपार्टमेंट ऑफ इकोनॉमिक्स, JGDST कॉलेज हरियाणा होशियारपुर। अज असी टॉपिक करना फॉरन एक्सचेंज, वटांदरा, विदेशी वटांदरा। तो सब तो पहले यही गल करना बनता कि फॉरन एक्सचेंज की होंगी है, तो फॉरन एक्सचेंज मार्केट की होंगी। सब तो पहले तो फॉरन एक्सचेंज की है, आम तौर पर जो असी गल करते हैं तो विदेशी करंसी की ज वटांदरा दर की गल करते हैं, तो आम बोलचाल की भाषा के फॉरन एक्सचेंज तो मतलब की हो जाता, विदेशी मुद्रा। जो अपने देश की करंसी आप दूसरे देश की करंसी के नाल कन्वर्ट करते हैं, जिदा भारत में असी इंडियन करंसी जी रूपी, उन्होंने असी डॉलर के नाल जां फ्रैंक जां रूबल दे नाल जां पौंड दे नाल जदों कन्वर्ट करते हैं, उन्होंने असी विदेशी वटांदरा जां विदेशी मुद्रा कह दिंदे हैं। तो वटांदरा दर तो भाव उस दर तो हुंदा है जिस दर पर किसी देश की करंसी दूसरे देश की करंसी के नाल बदली जाती है। पर इकनोमिक्स के अर्थ थोड़ा जिहा ब्रॉड हुंदा, थोड़ा विस्तृत हुंदा। इकनोमिक्स के फॉरन करंसी तो भाव उन्हां सारियां एक्टिविटीज़ तो लिया जाता, उन्हां सारियां एक्टिविटीज़ तो लिया जाता जिन्हां दे राहीं जां जिन्हां दे द्वारा अलग अलग कंट्रीज़ के जिहड़े सिटीजनस हैगे आ उह अलग अलग करंसीज़ दे विच अपने लैण देण दा भुगतान करदे आ। क्योंकि जदों असीं इंपोर्ट जां एक्सपोर्ट करदे हां उस वेले फॉरन करंसी जी उसे यूज़ करते हैं, जो असं इंपोर्ट करते हैं तो असं जी पेमेंट है उस करां कंट्री की करंसी के करते हैं, मतलब फॉरन करंसी के पेमेंट करते हैं जी कंट्री तो आप प्रोडक्ट लै रहे हैं, खास करके उस करंसी के जी ईजीली एक्सैप्टेबल करंसी हैगी है इंटरनेशनल लैवल से, उस करंसी के पेमेंट करते हैं। तो उस लैण देन कर फॉरन करंसीज वक् वक् फॉरन करंसीज जगह उन्होंने लैण देन करन दे जिन्नियां भी एक्टिविटीज़ इनवॉल्व होंदियां उह सारियां नूं असीं विदेशी मुद्रा कह दिंदे हां असल दे विच। और यह भी मनिया जाता कि विदेशी मुद्रा जिहड़ी आ उह एक विदेशी करंसी फॉरन एक्सचेंज आ जिहड़ा कला एंड विज्ञान आर्ट एंड साइंस दोवें आ, क्योंकि इहदे विच सिस्टमैटिक अप्रोच जिहड़ी आ उह अपनाई जाती है। और इस संबंध यह लिया जाता कि सारिया संस्थावां जो विदेशी भुगतान के सहायता कर दी है उन्होंने सारे ढंगा जिन्हों द्वारा विदेशी भुगतान किए जाते हैं वो सारिया दर जिन्हों के नाल एक देश की करंसी दूसरी करंसी के नाल बदली जाती है उन्होंने सारिया असी जो विदेशी वटांदरे के लेंदे हैं। हूँ जो क्वेश्चन यह है कि फॉरन एक्सचेंज मार्केट की होंगी है, एक जगह मार्केट असल की होंगी है। असी फस्ट सैम के कर चुके हैं कि कोई भी प्लेस पर्टिकुलर प्लेस वैसे आम बोलचाल की भाषा होंगी है, पर इकोनॉमिक्स के जिते वायर्स एंड सैलरस कॉन्टैक्ट के आते हैं, कॉन्टैक्ट थोड़ा किसी प्लेस से भी हो सकता पर्टिकुलर से और किसी फोन के उत्ते भी हो सकता, ईमेल के थ्रू भी हो सकता है, बाय पोस्ट भी हो सकता है ना। तो फॉरन एक्सचेंज मार्केट भी ठीक इस तरह की है, विदेशी वटांदरा जो असं किसी करंसी दूसरी करंसी के नाल कन्वर्ट करते हैं तो आप तो यह मार्केट जिथे अलग अलग करंसीज की एक्सचेंज की जाती, एक करंसी दूसरी करंसी के नाल एक्सचेंज किया जाता उसनों कहते हो फॉरन एक्सचेंज मार्केट। फॉरन एक्सचेंज मार्केट्स आर द मार्केट्स इन विच वन करंसी कैन बी ट्रेडड फॉर एनअदर, जिथे करंसीज की खरीद वेच की जाती है एक करंसी दूसरी करंसी के नाल बदलिया जाता उसनों फॉरन एक्सचेंज मार्केट कह देंगे हो। नाओ जो नैक्सट क्वेश्चन है, नैक्सट कंसैप्ट है फंक्शन की है फॉरन एक्सचेंज मार्केट। फॉरन एक्सचेंज मार्केट के सब तो पहला तो होंगे ट्रांसफर, एक देश की करंसी दूसरे देश की करंसी के नाल ट्रांसफर की जाती है। फिर दूसरा होंगे क्रैडिट फंक्शन, ये एक होंगे कि अलग अलग देशों करंसीज आ उन्होंने नाल गुड्स एंड सर्विसिज का जो इंपोर्ट करना होंगे ज एक्सपोर्ट करना होंगे वो विदेशी मुद्रा के रूप के साख प्राप्त की जाती है। जिस तरह आप कहने ना कि आप बैंक तो लोन लें, तो इस तरह फॉरन करंसी का लोन भी फॉरन करंसी एज अ लोन आप जो फॉरन एक्सचेंज मार्केट के लै सकते होंगे। उस तो बाद हैजिंग फंक्शन है जी, जोखम तो पहला बचाओ, इस अर्थ हों कि विदेशी वटांदरा दर में होने वाले उतरा चढ़ा जो, क्योंकि सानू भी पता होंगे कि अज साडा जिहड़ा एक डॉलर का प्राइस आ जिहड़ा रूपीज़ के रूपीज़ जिहड़े एक डॉलर के बदले सानू पे करने पैंदे, कई बार वह 60 हो जाते हैं, कई बार 50 हो जाते हैं, कई बार 70-70 हो जाते हैं। मतलब जे तो आप इंपोर्ट कर रहे हैं दैन सानू जे रेट बढ़ता पाया, मतलब एक तरह ना तुसी कह लो जे रूपी सस्ता हुंदा पाया डॉलर के मुकाबले तो सानू ज़्यादा पे करना पवेगा, जे महंगा हुंदा पाया तो सानू घट पे करना पवेगा। इसलिए वो रिस्क तो रहिंदा है, तो बिजनेसमैन उस रिस्क तो बचण दे लई पहले ही विदेशी करंसी है जिहड़ी उहनू खरीद लैंदा है, डिमांड एंड पूर्ति तो पहला ही उहदी जिहड़ी रेट आ तय कर लिया जाता। और मतलब इहदे विच सिंपल मैं अखरां च समझावां तो फ्यूचर के जी कोई पेमेंट करनी है वह जो डिसाइड उन्होंने अज ही कर लिया जाता, अज के रेट के अकॉर्डिंग कर लिया जाता,
ਕਿ ਫਿਊਚਰ ਦੇ ਵਿੱਚ ਰੇਟ ਵਧੇ ਜਾਂ ਘਟੇ। ਆਮ ਕਰਕੇ ਇਸ ਤਰ੍ਹਾਂ ਉਦੋਂ ਕੀਤਾ ਜਾਂਦਾ ਜਦੋਂ ਸਾਨੂੰ ਲੱਗਦਾ ਹੁੰਦਾ ਕਿ ਰੇਟ ਜਿਹੜਾ ਸਾਡੀ ਕਰੰਸੀ ਦਾ ਘੱਟ ਜਾਏਗਾ ਅਤੇ ਸਾਨੂੰ ਜ਼ਿਆਦਾ ਪੇ ਕਰਨਾ ਪਏਗਾ, ਤਾਂ ਉਹ ਅੱਜ ਹੀ ਡਿਸਾਈਡ ਕਰ ਲਿਆ ਜਾਂਦਾ ਕਿ ਫਿਊਚਰ ਦੇ ਵਿੱਚ ਵੀ ਇਸੇ ਰੇਟ ਦੇ ਉੱਤੇ ਪੇਮੈਂਟ ਹੋਏਗੀ, ਰੇਟ ਦੇ ਵਿੱਚ ਜੋ ਮਰਜ਼ੀ ਚੇਂਜਸ ਆਉਣ। ਠੀਕ ਆ, ਉਹਦੇ ਨਾਲ ਜਾ ਕੇ ਇੱਕ ਤਰ੍ਹਾਂ ਸੋਚਿਆ ਜਾਂਦਾ, ਮੰਨਿਆ ਜਾਂਦਾ ਕਿ ਤੁਸੀਂ ਜਿਹੜਾ ਰਿਸਕ ਆ ਉਹਦੇ ਤੋਂ ਆਪਣੇ ਆਪ ਨੂੰ ਬਚਾ ਲਿਆ। ਉਸ ਤੋਂ ਬਾਅਦ ਨੈਕਸਟ ਜਿਹੜਾ ਹੈਗਾ ਕਿ ਓਪਰੇਸ਼ਨਸ ਜਿਹੜੇ ਆ ਉਹ ਕਿਹੜੇ ਹੈਗੇ ਫੋਰਨ ਐਕਸਚੇਂਜ ਮਾਰਕੀਟ ਦੇ। ਫੋਰਨ ਐਕਸਚੇਂਜ ਮਾਰਕੀਟ ਦੇ ਵਿੱਚ ਦੋ ਤਰ੍ਹਾਂ ਦੇ ਜਿਹੜੇ ਕੰਮ ਹੁੰਦੇ ਆ, ਦੋ ਤਰ੍ਹਾਂ ਦੇ ਓਪਰੇਸ਼ਨਸ ਜਿਹੜੇ ਹੈਗੇ। ਇੱਕ ਤਾਂ ਹੁੰਦੀ ਸਪੋਟ ਮਾਰਕੀਟ, ਇਹਦੇ ਵਿੱਚ ਆਪਾਂ ਫੋਰਨ ਐਕਸਚੇਂਜ ਮਾਰਕੀਟ ਦੀਆਂ ਟਾਈਪਸ ਵੀ ਕਹਿ ਸਕਦੇ ਹਾਂ, ਅਤੇ ਇੱਕ ਹੁੰਦੀ ਆ ਤੁਹਾਡੀ ਮੈਨੇਜਡ ਫਲੋਟਿੰਗ ਫੋਰਵਰਡ ਮਾਰਕੀਟ। ਸਪੋਟ ਮਾਰਕੀਟ ਕਿਹੜੀ ਹੁੰਦੀ? ਸਭ ਤੋਂ ਪਹਿਲਾਂ ਤਾਂ ਸਪੋਟ ਮਾਰਕੀਟ ਫੋਰਨ ਐਕਸਚੇਂਜ ਇਜ਼ ਦਾ ਮਾਰਕੀਟ ਵਿੱਚ ਹੈਂਡਲਸ ਓਨਲੀ ਸਪੋਟ ਟ੍ਰਾਂਜੈਕਸ਼ਨਸ ਔਰ ਕਰੰਟ ਟ੍ਰਾਂਜੈਕਸ਼ਨਸ। ਮੀਨਸ ਜਦੋਂ ਤੁਸੀਂ ਹੁਣ ਲੈਣ ਦੇਣ ਕਰਨ ਚਲੇ ਜਾਂਦੇ ਹੋ ਫੋਰਨ ਕਰੰਸੀਜ਼, ਤਾਂ ਹੁਣ ਜਿਹੜਾ ਤੁਹਾਨੂੰ ਰੇਟ ਮਿਲੇਗਾ ਉਹਨੂੰ ਸਪੋਟ ਮਾਰਕੀਟ ਕਹਿੰਦੇ ਆ। ਉਹ ਡੇਲੀ ਨੇਚਰ ਵਾਲਾ ਹੁੰਦਾ, ਉਹਦੇ ਵਿੱਚ ਡੇਲੀ ਚੇਂਜਸ ਹੋ ਜਾਂਦੀਆਂ, ਅਤੇ ਜਿਹੜਾ ਹੁਣ ਤੁਹਾਨੂੰ ਰੇਟ ਮਿਲਦਾ ਉਹ ਸਪੋਟ ਮਾਰਕੀਟ ਐਕਸਚੇਂਜ ਰੇਟ ਹੁੰਦਾ। ਉਸ ਤੋਂ ਬਾਅਦ ਦੂਸਰਾ ਹੈਗਾ ਫਾਰਵਰਡ ਮਾਰਕੀਟ, ਜਿਸ ਤਰ੍ਹਾਂ ਨਾਮ ਤੋਂ ਹੀ ਪਤਾ ਹੈ, ਫਾਰਮਡ ਮਾਰਕੀਟ ਫਾਰ ਫੋਰਨ ਐਕਸਚੇਂਜ ਇਜ਼ ਦੈਟ ਮਾਰਕੀਟ ਵਿੱਚ ਹੈਂਡਲਸ ਸੱਚ ਟ੍ਰਾਂਜੈਕਸ਼ਨਸ ਆਫ ਫੋਰਨ ਐਕਸਚੇਂਜ ਐਜ਼ ਆਰ ਮੈਂਟ ਫਾਰ ਫਿਊਚਰ ਡਿਲੀਵਰੀ। ਅਤੇ ਇਹਦੇ ਵਿੱਚ ਉਹ ਜਿਹੜੀ ਡਿਲੀਵਰੀ ਆ ਕਰੰਸੀਜ਼ ਦੀ ਜਾਂ ਜੋ ਵੀ ਤੁਸੀਂ ਡਿਸਾਈਡ ਕਰਦੇ ਪਏ ਹੋ ਉੱਥੇ, ਉਹ ਫਿਊਚਰ 'ਚ ਹੋਏਗੀ, ਪਰ ਉਹਦੇ ਲਈ ਡਾਕੂਮੈਂਟਸ ਅੱਜ ਹੀ ਡਿਸਾਈਡ ਕਰ ਲਏ ਜਾਂਦੇ ਆ। ਅੱਜ ਹੀ ਜਿਹੜਾ ਰੇਟ ਆ ਉਹ ਡਿਸਾਈਡ ਕਰ ਲਿਆ ਜਾਂਦਾ, ਇਸ ਨੂੰ ਤੁਸੀਂ ਫਾਰਵਰਡ ਰੇਟ ਕਹਿੰਦੇ ਹੋ। ਹੁਣ ਨੈਕਸਟ ਕੁਐਸਚਨ ਇਹ ਹੈ ਕਿ ਐਕਸਚੇਂਜ ਰੇਟ ਕੀ ਹੁੰਦਾ? ਫਿਰ ਉਹ ਰੇਟ ਜਿਸ ਰੇਟ ਦੇ ਉੱਤੇ ਇੱਕ ਦੇਸ਼ ਦੀ ਕਰੰਸੀ ਦੂਸਰੇ ਦੇਸ਼ ਦੀ ਕਰੰਸੀ ਦੇ ਨਾਲ ਕਨਵਰਟ ਕੀਤੀ ਜਾਂਦੀ ਹੈ। ਜਿੱਦਾਂ $1 $55 ਰੁਪਏ ਦੇ ਬਰਾਬਰ, $1 $60 ਦੇ ਬਰਾਬਰ, $1 $70 ਦੇ ਬਰਾਬਰ, ਉਹਦਾ ਐਕਸਚੇਂਜ ਰੇਟ ਹੋਏਗਾ। ਇਸ ਲਈ ਐਕਸਚੇਂਜ ਰੇਟ ਇਜ਼ ਦਾ ਰੇ ਪ੍ਰਾਈਜ਼ ਆਫ ਵਨ ਕਰੰਸੀ ਸਟੇਟਡ ਇਨ ਟਰਮਸ ਆਫ ਐਨਅਦਰ ਕਰੰਸੀ, ਕਿ ਇੱਕ ਕਰੰਸੀ ਨੂੰ ਦੂਸਰੀ ਕਰੰਸੀ ਦੇ ਵਿੱਚ ਕਿਸ ਤਰ੍ਹਾਂ ਉਹਨੂੰ ਜਿਹੜਾ ਦਰਸਾਇਆ ਜਾਂਦਾ ਉਹ ਹੁੰਦਾ ਐਕਸਚੇਂਜ ਰੇਟ। ਅਤੇ ਉਸ ਤੋਂ ਬਾਅਦ ਨੈਕਸਟ ਹੈਗਾ ਜੀ ਫਿਕਸਡ ਅਤੇ ਫਲੈਕਸੀਬਲ ਰੇਟਸ ਆਫ ਐਕਸਚੇਂਜ। ਰੇਟਸ ਆਫ ਐਕਸਚੇਂਜ ਜਿਹੜੇ ਆ ਉਹ ਫਿਕਸਡ ਆ ਕਿ ਫਲੈਕਸੀਬਲ ਆ? ਹੁਣ ਇਹ ਆ, ਸਭ ਤੋਂ ਪਹਿਲਾਂ ਤਾਂ ਇਹ ਵੀ ਕੁਸ਼ਚਨ ਆਉਂਦਾ ਹੁੰਦਾ ਕਿ ਜਿਹੜਾ ਤੁਹਾਡਾ ਐਕਸਚੇਂਜ ਰੇਟ ਸਿਸਟਮ ਉਹ ਫਲੈਕਸੀਬਲ ਹੋਣਾ ਚਾਹੀਦਾ ਫਿਕਸਡ ਹੋਣਾ ਚਾਹੀਦਾ? ਪਹਿਲਾਂ ਇਹ ਫਿਕਸਡ ਐਕਸਚੇਂਜ ਰੇਟ ਹੀ ਹੁੰਦਾ ਸੀ, ਔਰ 1945 ਦੇ ਵਿੱਚ ਜਦੋਂ ਇੰਟਰਨੈਸ਼ਨਲ ਮੋਨਿਟਰੀ ਫੰਡ ਆ ਜਿਹੜਾ ਅਸੀਂ ਕਰ ਚੁੱਕੇ ਹਾਂ ਖੈਰ ਪਿਛਲੇ ਸਮੈਸਟਰਸ ਦੇ ਵਿੱਚ, ਜਦੋਂ ਉਹ ਹੋਂਦ ਦੇ ਵਿੱਚ ਆਇਆ ਤਾਂ ਉਹਦਾ ਜਿਹੜਾ ਮੇਨ ਉਦੇਸ਼ ਇਹੀ ਸੀਗਾ ਕਿ ਜਿਹੜਾ ਫਿਕਸ ਐਕਸਚੇਂਜ ਰੇਟ ਆ ਉਹ ਜਿਹੜਾ ਸਟੈਬਲਿਸ਼ ਕੀਤਾ ਜਾ ਸਕੇ। ਪਰ 1977 ਤੋਂ IMF ਨੇ ਵੀ ਫਲੋਟਿੰਗ ਐਕਸਚੇਂਜ ਰੇਟਸ ਜਿਹੜੇ ਹੈਗੇ ਆ ਫਲੈਕਸੀਬਲ ਐਕਸਚੇਂਜ ਰੇਟਸ ਆ ਉਹਨਾਂ ਨੂੰ ਅਸੈਪਟ ਕਰ ਲਿਆ। ਖੈਰ, ਪਰ ਫਿਰ ਵੀ ਸਭ ਤੋਂ ਪਹਿਲਾਂ ਫਿਕਸਡ ਐਕਸਚੇਂਜ ਰੇਟ ਦੀ ਗੱਲ ਕਰਾਂਗੇ। ਫਿਕਸਡ ਰੇਟ ਆਫ ਐਕਸਚੇਂਜ ਕੀ ਹੁੰਦਾ? ਫਿਕਸਡ ਐਕਸਚੇਂਜ ਰੇਟ ਆਫ ਐਕਸਚੇਂਜ ਹੁੰਦਾ ਕਿ ਵਟਾਂਦਰਾ ਦਰ, ਜਿਹੜੀ ਵਟਾਂਦਰਾ ਦਰ ਕੀ ਆਪਾਂ ਹੁਣੇ ਕਰਕੇ ਹਟੇ ਹਾਂ, ਐਕਸਚੇਂਜ ਰੇਟ ਕੀ ਆ? ਇੱਕ ਦੇਸ਼ ਦੀ ਕਰੰਸੀ ਜਿਸ ਰੇਟ ਦੇ ਉੱਤੇ ਦੂਸਰੇ ਦੇਸ਼ ਦੀ ਕਰੰਸੀ ਦੇ ਨਾਲ ਕਨਵਰਟ ਕੀਤੀ ਜਾਂਦੀ ਆ ਉਸਨੂੰ ਐਕਸਚੇਂਜ ਰੇਟ ਕਿਹਾ ਜਾਂਦਾ। ਫਿਕਸਡ ਐਕਸਚੇਂਜ ਰੇਟ 1977 ਤੋਂ IMF ਨੇ ਵੀ ਫਲੈਕਸੀਬਲ ਐਕਸਚੇਂਜ ਰੇਟ ਨੂੰ ਜਿਹੜਾ ਅਸੈਪਟ ਕਰ ਲਿਆ। ਹੁਣ ਫਿਕਸਡ ਐਕਸਚੇਂਜ ਰੇਟ ਅਸਲ 'ਚ ਕੀ ਆ? ਜਦੋਂ ਸਥਿਰ ਜਿਹੜਾ ਜਦੋਂ ਜਿਹੜਾ ਵਟਾਂਦਰਾ ਦਰ ਆ ਜਿਹੜਾ ਐਕਸਚੇਂਜ ਰੇਟ ਉਹਨੂੰ ਸਥਿਰ ਬਣਾਈ ਰੱਖਿਆ ਜਾਂਦਾ, ਕਿਸੇ ਕਰੰਸੀ ਨੂੰ ਇੱਕ ਕਰੰਸੀ ਦੇ ਨਾਲ ਜਦੋਂ ਕਨਵਰਟ ਕੀਤਾ ਜਾਂਦਾ ਤਾਂ ਉਹਦੇ ਲਈ ਜਦੋਂ ਉਹਨੂੰ ਕੋਂਸਟੈਂਟ ਰੱਖਿਆ ਜਾਂਦਾ। ਆਰਗੂਮੈਂਟਸ ਕੀ ਆ ਕਿ ਜਿਹੜੀ ਐਕਸਚੇਂਜ ਰੇਟ ਆ ਫਿਕਸ ਰਹਿਣਾ ਚਾਹੀਦਾ? ਸਭ ਤੋਂ ਪਹਿਲਾਂ ਤਾਂ ਕਹਿੰਦਾ ਇਹਦੇ ਨਾਲ ਇੰਟਰਨੈਸ਼ਨਲ ਟ੍ਰੇਡ ਨੂੰ ਬੜਾਵਾ ਮਿਲਦਾ, ਇੰਟਰਨੈਸ਼ਨਲ ਟ੍ਰੇਡ ਨੂੰ ਇਨਕਰੇਜਮੈਂਟ ਹੁੰਦੀ ਹੈ ਕਿਉਂਕਿ ਸਾਨੂੰ ਪਤਾ ਹੈ ਕਿ ਅਸੀਂ ਇੰਪੋਰਟ ਕਰਨਾ ਅਸੀਂ ਇੰਨੇ ਦਾ ਕਰ ਰਹੇ ਹਾਂ, ਅਤੇ ਜੇ ਰੇਟ ਚੇਂਜ ਹੋ ਜਾਏਗਾ ਤਾਂ ਬਿਨਾਂ ਸ਼ੱਕ ਜੇ ਸਾਨੂੰ ਵਾਧੂ ਪੇ ਕਰਨਾ ਪੈਂਦਾ ਤਾਂ ਅਸੀਂ ਡਿਸਕਰੇਜ ਹੋਵਾਂਗੇ। ਇਸ ਲਈ ਇੰਟਰਨੈਸ਼ਨਲ ਟ੍ਰੇਡ ਨੂੰ ਪ੍ਰਮੋਟ ਕਰਨਾ ਤਾਂ ਫਿਕਸ ਐਕਸਚੇਂਜ ਰੇਟ ਬਹੁਤ ਵਧੀਆ ਹੈ, ਇਕਨੋਮਿਕ ਡਿਵੈਲਪਮੈਂਟ ਲਈ ਵਧੀਆ, ਕਿਉਂਕਿ ਜੇ ਤੁਹਾਡੇ ਇੰਪੋਰਟ ਐਕਸਪੋਰਟ ਬਰਾਬਰ ਹੁੰਦੇ ਪਏ ਆ, ਤੁਹਾਡਾ ਇੰਟਰਨੈਸ਼ਨਲ ਟ੍ਰੇਡ ਵਧੀਆ ਚੱਲਦਾ ਪਿਆ ਅਤੇ ਤੁਹਾਡੀ ਇਕਨੋਮਿਕ ਡਿਵੈਲਪਮੈਂਟ ਹੁੰਦੀ ਆ, ਸਪੈਕੂਲੇਸ਼ਨਸ ਦਾ ਐਂਡ ਹੋ ਜਾਂਦਾ, ਨਿਸ਼ਚਿਤਤਾ ਜਿਹੜੀ ਆ ਉਹ ਨਹੀਂ ਆ ਕਿ ਆਉਣ ਵਾਲੇ ਟਾਈਮ 'ਚ ਘਟੇਗਾ ਰੇਟ ਜਾਂ ਵਧੇਗਾ। ਉਸ ਤੋਂ ਬਾਅਦ ਸਟੇਬਿਲਿਟੀ ਰਹਿੰਦੀ ਆ, ਜੇ ਐਕਸਚੇਂਜ ਰੇਟ ਸਟੇਬਲ ਆ ਤਾਂ ਇੰਟਰਨਲ ਸਟੇਬਿਲਿਟੀ ਵੀ ਰਹੇਗੀ। ਉਸ ਤੋਂ ਬਾਅਦ ਕੈਪੀਟਲ ਫਾਰਮੇਸ਼ਨ ਆ ਜਿਹੜੀ ਉਸ ਨੂੰ ਵੀ ਜਿਹੜਾ ਉਤਸ਼ਾਹ ਮਿਲਦਾ ਆ ਜੇ ਰੇਟ ਆਫ ਐਕਸਚੇਂਜ ਫਿਕਸ ਹੋਵੇ। ਪਰ ਇਹਦੇ ਅਗੇਂਸਟ ਜਿਹੜੇ ਦਿੱਤੇ ਜਾਂਦੇ ਆ ਕਿ ਨੋਟ ਹੈਲਪਫੁਲ ਇਨ ਪ੍ਰਮੋਟਿੰਗ ਇੰਟਰਨੈਸ਼ਨਲ ਟ੍ਰੇਡ, ਕਿਉਂਕਿ ਮੰਨਿਆ ਜਾਂਦਾ ਕਿ ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਲਿਕੁਇਡਿਟੀ ਦੀ ਪ੍ਰੋਬਲਮ ਆਈ ਸੀ 1971 ਦੇ ਵਿੱਚ ਜਦੋਂ STR ਕਰੰਸੀ IMF ਨੇ ਇਸ਼ੂ ਕੀਤੀ ਸੀਗੀ। ਇਹਦਾ ਮਤਲਬ ਇਹ ਹੈ ਕਿ ਇੰਟਰਨੈਸ਼ਨਲ ਟ੍ਰੇਡ ਨੂੰ ਪ੍ਰਮੋਟ ਕਰਨ ਦੇ ਵਿੱਚ ਫਿਕਸ ਐਕਸਚੇਂਜ ਰੇਟ ਨੇ ਬਹੁਤ ਜ਼ਿਆਦਾ ਰੋਲ ਪਲੇਅ ਨਹੀਂ ਕੀਤਾ। ਅਸਲ ਦੇ ਵਿੱਚ ਇਹ ਰੀਅਲ ਰੇਟ ਆਫ ਐਕਸਚੇਂਜ ਨਹੀਂ ਹੁੰਦਾ, ਇਹ ਆਰਟੀਫਿਸ਼ਲ ਐਕਸਚੇਂਜ ਰੇਟ ਹੁੰਦਾ, ਇਹ ਵੀ ਮੰਨਿਆ ਜਾਂਦਾ। ਉਹ ਕਹਿੰਦੇ ਸਪੈਕੂਲੇਸ਼ਨਸ ਦਾ ਅੰਤ ਤਾਂ ਵੀ ਨਹੀਂ ਹੋਇਆ 1949 ਦੇ ਵਿੱਚ ਵੀ,
ਜਿਹੜਾ ਬਹੁਤ ਸਾਰੀਆਂ ਸੱਟੇਬਾਜ਼ੀ ਜਿਹੜੀ ਹੁੰਦੀ ਪਈ ਸੀ। ਨੋਟ ਨਸੈਸਰੀ ਫਾਰ ਪਾਰਟੀਕੁਲਰ ਕਰੰਸੀ ਏਰੀਆਜ਼, ਵਿਦੇਸ਼ੀ ਕਰੰਸੀ ਖੇਤਰਾਂ ਦੇ ਲਈ ਜ਼ਰੂਰੀ ਨਹੀਂ ਹੈ। ਸਥਾਈ ਵਟਾਂਦਰਾ ਦਰ ਦੇ ਪੱਖ ਵਿੱਚ ਦਿੱਤੇ ਜਾਣ ਵਾਲੇ ਤਰਕ ਵੀ ਉਚਿਤ ਨਹੀਂ ਹੈ ਕਿ ਵਿਦੇਸ਼ੀ ਕਰੰਸੀ ਜ਼ਰੂਰੀ ਹੈ। ਔਰ ਸਟਰਲਿੰਗ ਖੇਤਰ ਵਿੱਚ ਵੀ ਵਿਭਿੰਨ ਦੇਸ਼ਾਂ ਦੀ ਰਾਜਨੀਤਿਕ ਅਤੇ ਆਰਥਿਕ ਕਿਰਿਆਵਾਂ ਦੇ ਕਾਰਨ ਵਟਾਂਦਰਾ ਦਰ ਵਿੱਚ ਪਰਿਵਰਤਨ ਹੁੰਦੇ ਰਹਿੰਦੇ ਆ। ਉਸ ਤੋਂ ਨੋਟ ਨਸੈਸਰੀ ਫੋਰ ਲੋਂਗ ਟਰਮ ਕੈਪੀਟਲ ਫਲੋ, ਲੰਬੇ ਟਾਈਮ ਦੇ ਲਈ ਪੂੰਜੀ ਦੇ ਪ੍ਰਵਾਹ ਲਈ ਵੀ ਫਿਕਸ ਐਕਸਚੇਂਜ ਰੇਟ ਜ਼ਰੂਰੀ ਨਹੀਂ ਹੈ। ਔਰ ਇੰਟਰਨੈਸ਼ਨਲ ਕ੍ਰਾਈਸਿਸ ਫਿਰ ਵੀ ਆਉਂਦੇ ਪਏ ਆ ਫਿਕਸ ਐਕਸਚੇਂਜ ਰੇਟ ਦੇ ਹੁੰਦਿਆਂ ਹੋਇਆਂ ਵੀ। ਦੈਨ ਆਉਂਦਾ ਫਲੈਕਸੀਬਲ ਐਕਸਚੇਂਜ ਰੇਟ। ਫਲੈਕਸੀਬਲ ਜਿਸ ਤਰ੍ਹਾਂ ਨਾਮ ਤੋਂ ਹੀ ਪਤਾ ਕਿ ਜਦੋਂ ਐਕਸਚੇਂਜ ਰੇਟ ਫਿਕਸ ਨਹੀਂ ਹੁੰਦਾ ਇੱਕ ਕਰੰਸੀ ਨੂੰ ਦੂਸਰੀ ਕਰੰਸੀ ਦੇ ਨਾਲ ਜਦੋਂ ਕਨਵਰਟ ਕੀਤਾ ਜਾਂਦਾ, ਜਦੋਂ ਰੇਟ ਫਿਕਸ ਨਹੀਂ ਹੋਏਗਾ ਫਲੈਕਸੀਬਲ ਐਕਸਚੇਂਜ ਰੇਟ ਹੋਏਗਾ। ਫਿਰ ਉਹਦੇ ਫੇਵਰ ਦੇ ਵਿੱਚ ਇਹ ਦਲੀਲਾਂ ਜਿਹੜੀਆਂ ਦੇ ਦਿੱਤੀਆਂ ਜਾਂਦੀਆਂ ਕਿ ਸਭ ਤੋਂ ਪਹਿਲਾਂ ਤਾਂ ਪੋਸੀਬਿਲਿਟੀ ਆਫ ਇੰਡੀਪੈਂਡੈਂਟ ਇਕਨੋਮਿਕ ਪੋਲਸੀ, ਕਿ ਤੁਸੀਂ ਸਾਡਾ ਐਕਸਚੇਂਜ ਰੇਟ ਜਦੋਂ ਅਲੱਗ ਅਲੱਗ ਦੇਸ਼ਾਂ ਨਾਲ ਅਲੱਗ ਅਲੱਗ ਆ ਫਲੈਕਸੀਬਲ ਆ ਤਾਂ ਜਿਹੜੀ ਇੰਡੀਪੈਂਡੈਂਟ ਇਕਨੋਮਿਕ ਪੋਲਸੀ ਉਹਦੀ ਪੋਸੀਬਿਲਿਟੀ ਹੈ, ਫੁੱਲ ਇੰਪਲਾਈਮੈਂਟ ਦੀ ਸਿਚੁਏਸ਼ਨ ਤੁਸੀਂ ਅਚੀਵ ਕਰ ਸਕਦੇ ਹੋ। ਉਸ ਤੋਂ ਬਾਅਦ ਰੈਗੂਲੇਸ਼ਨ ਆਫ ਇੰਪੋਰਟਸ ਐਂਡ ਐਕਸਪੋਰਟਸ ਦਾ ਪੱਧਰ ਜਿਹੜਾ ਉਹ ਜ਼ਿਆਦਾ ਹੋਏਗਾ, ਦੈਨ ਉਤਪਾਦਨ ਵਧੇਗਾ, ਰੁਜ਼ਗਾਰ ਵਧੇਗਾ। ਜਦੋਂ ਕਿਉਂਕਿ ਜਦੋਂ ਰੇਟ ਘਟੇਗਾ ਤਾਂ ਤੁਹਾਡੇ ਇੰਪੋਰਟ ਜ਼ਿਆਦਾ ਹੋ ਜਾਂਦੇ ਆ, ਦੈਨ ਉਸ ਤੋਂ ਬਾਅਦ ਤੁਸੀਂ ਇੰਪੋਰਟ ਸਬਸਟੀਟਿਊਟ ਪ੍ਰੋਡਿਊਸ ਕਰ ਸਕਦੇ ਹਾਂ। ਇਹਦੇ ਨਾਲ ਤੁਹਾਡੀ ਜਿਹੜੀ ਇਕਨੋਮਿਕ ਡਿਵੈਲਪਮੈਂਟ ਹੋਏਗੀ, ਇੰਪੋਰਟ ਐਕਸਪੋਰਟ ਵਧਣਗੇ, ਰੈਗੂਲਰ ਰਹਿਣਗੇ। ਐਪਲੀਕੇਸ਼ਨ ਆਫ ਦੀ ਥਿਊਰੀ ਆਫ ਡਿਮਾਂਡ ਐਂਡ ਸਪਲਾਈ, ਫਿਰ ਮੰਗ ਦੇ ਪੂਰਤੀ ਦੇ ਸਿਧਾਂਤ ਦੇ ਨਾਲ ਹੀ ਤੁਸੀਂ ਫਲੈਕਸੀਬਲ ਐਕਸਚੇਂਜ ਰੇਟਸ ਦੇ ਵਿੱਚ ਰੇਟ ਜਿਹੜਾ ਫਿਕਸ ਕੀਤਾ ਜਾਂਦਾ, ਅਤੇ ਇਹਦੇ ਨਾਲ ਤੁਹਾਡੀ ਜੋ ਡਿਮਾਂਡ ਸਪਲਾਈ ਦੀ ਥਿਊਰੀ ਉਹ ਵੀ ਅਪਲਾਈ ਹੋ ਜਾਂਦੀ ਹੈ। ਇੰਪਰੂਵਮੈਂਟ ਇਨ ਦੀ ਬੈਲੈਂਸ ਆਫ ਪੇਮੈਂਟ ਅਤੇ ਵਿਦੇਸ਼ੀ ਵਟਾਂਦਰਾ ਦਰ ਦੇ ਨਾਲ ਬੈਲੈਂਸ ਆਫ ਪੇਮੈਂਟ ਦੇ ਵਿੱਚ ਇੰਪਰੂਵਮੈਂਟ ਲਿਆਂਦੀ ਜਾ ਸਕਦੀ ਹੈ। ਉਸ ਤੋਂ ਬਾਅਦ ਇੰਟਰਨੈਸ਼ਨਲ ਲਿਕੁਇਡਿਟੀ ਦੇ ਵਿੱਚ ਵੀ ਵਾਧਾ ਹੁੰਦਾ ਇਹਦੇ ਨਾਲ, ਔਰ ਮੋਨਿਟਰੀ ਪੋਲਸੀ ਜਿਹੜੀ ਉਹ ਜ਼ਿਆਦਾ ਇਫੈਕਟਿਵ, ਜਿਹੜੀ ਉਹਦੇ ਵਿੱਚ ਜ਼ਿਆਦਾ ਇਫੈਕਟਿਵ ਰੋਲ ਜਿਹੜਾ ਫਲੈਕਸੀਬਲ ਐਕਸਚੇਂਜ ਰੇਟ ਪਲੇ ਕਰਦਾ। ਆਰਗੂਮੈਂਟ ਅਗੇਂਸਟ ਫਲੈਕਸੀਬਲ ਐਕਸਚੇਂਜ ਰੇਟ ਇਹ ਹੈ ਕਿ ਅਨਸਰਟੇਨਟੀ ਰਹਿੰਦੀ, ਪਤਾ ਹੀ ਨਹੀਂ ਹੁੰਦਾ ਕਿ ਤੁਸੀਂ ਜਿਹੜਾ ਵਪਾਰ ਕਰਨਾ ਉਹ ਕਿਸ ਰੇਟ 'ਤੇ ਹੋਏਗਾ। ਸੱਟੇਬਾਜ਼ੀ ਨੂੰ ਉਤਸ਼ਾਹ ਮਿਲਦਾ ਹੈ। ਲੋਂਗ ਟਰਮ ਇਨਵੈਸਟਮੈਂਟ ਜਿਹੜੀ ਨੂੰ ਡਿਸਕਰੇਜ ਹੁੰਦੇ ਆ ਆਪਾਂ ਕਿ ਪਤਾ ਨਹੀਂ ਰੇਟ ਵੱਧ ਨਾ ਜਾਵੇ ਕਿਤੇ, ਇਨਫਲੇਸ਼ਨ ਦਾ ਕਾਰਨ ਵੀ ਬਣ ਜਾਂਦਾ ਕਦੀ ਕਦੀ। ਉਸ ਤੋਂ ਬਾਅਦ ਸਟੇਬਿਲਿਟੀ ਤੋਂ ਵਾਂਝੇ ਰਹਿ ਜਾਂਦੇ ਆਪਾਂ ਕਿਉਂਕਿ ਫਿਕਸ ਨਹੀਂ ਆ ਕੁਛ ਵੀ, ਔਰ ਇਮਪ੍ਰੈਕਟੀਕਲ ਆ ਅਸਲ ਦੇ ਵਿੱਚ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਔਰ ਉਸ ਤੋਂ ਬਾਅਦ ਜਿਹੜੇ ਡਿਟਰਮੀਨੇਸ਼ਨ ਕਿੱਦਾਂ ਹੁੰਦੀ ਹੈ ਇਕਵਿਲੀਬ੍ਰੀਅਮ ਰੇਟ ਆਫ ਐਕਸਚੇਂਜ ਦੀ, ਜਿਹੜਾ ਫਿਕਸ, ਦੇਖੋ ਦੋ ਤਰ੍ਹਾਂ ਦੇ ਰੇਟ ਸੀਗੇ, ਇੱਕ ਤਾਂ ਫਿਕਸ ਐਕਸਚੇਂਜ ਰੇਟ ਸੀ ਅਤੇ ਇੱਕ ਫਲੈਕਸੀਬਲ ਸੀ। ਫਿਕਸ ਐਕਸਚੇਂਜ ਰੇਟ ਤਾਂ ਜਿਹੜਾ ਸੀ ਉਹ ਗੋਲਡ ਸਟੈਂਡਰਡ ਦੇ ਵੇਲੇ ਤੋਂ ਹੀ ਪ੍ਰਚਲਿਤ ਸੀਗਾ, ਔਰ ਉਹਦੇ ਵਿੱਚ ਤਾਂ ਜਿਹੜਾ IMF ਦੇ ਮੈਂਬਰ ਸੀਗੇ ਜਿਹੜੇ ਉਹਨਾਂ ਦੇ ਨਾਲ ਜਿਹੜਾ ਰੇਟ ਸੀਗਾ, IMF ਮੈਂਬਰਸ ਜਿਹੜੇ ਸੀਗੇ ਉਹ ਡਿਸਾਈਡ ਕਰਦੇ ਆ ਆਪਣੀ, ਹਰੇਕ ਮੈਂਬਰ ਆਪਣੀ ਕਰੰਸੀ ਨੂੰ ਗੋਲਡ ਦੀ ਫੋਰਮ ਦੇ ਵਿੱਚ ਆਪਣੀ ਕਰੰਸੀ ਦਾ ਮੁੱਲ ਜਿਹੜਾ ਜਿਹੜਾ ਪੇਸ਼ ਕਰਦਾ ਹੈ, ਔਰ ਹਰੇਕ ਦੇਸ਼ ਦੀ ਕਰੰਸੀ ਨੂੰ ਸੋਨੇ ਦੇ ਮੁੱਲ ਦੇ ਵਿੱਚ ਤਬਦੀਲ ਕੀਤਾ ਜਾਂਦਾ, ਔਰ ਵਿਦੇਸ਼ੀ ਮੁਦਰਾ ਦੀ ਜਿਹੜੀ ਵਟਾਂਦਰਾ ਦਰ ਦਾ ਨਿਰਧਾਰਨ ਕੀਤਾ ਜਾਂਦਾ ਇਸ ਤਰ੍ਹਾਂ ਉਹਦੀ ਹੈਲਪ ਦੇ ਨਾਲ। ਅਤੇ ਦੂਸਰਾ ਜਿਹੜਾ ਸੀ ਫਲੈਕਸੀਬਲ ਐਕਸਚੇਂਜ ਰੇਟ, ਫਲੈਕਸੀਬਲ ਐਕਸਚੇਂਜ ਰੇਟ ਆ ਜਿਹੜਾ ਉਹ ਡਿਮਾਂਡ ਅਤੇ ਸਪਲਾਈ, ਡਿਮਾਂਡ ਫੋਰ ਫੋਰਨ ਐਕਸਚੇਂਜ ਅਤੇ ਸਪਲਾਈ ਆਫ ਫੋਰਨ ਐਕਸਚੇਂਜ, ਫੋਰਨ ਐਕਸਚੇਂਜ ਦੀ ਮੰਗ ਅਤੇ ਪੂਰਤੀ ਦੇ ਨਾਲ ਨਿਰਧਾਰਿਤ ਹੁੰਦਾ। ਔਰ ਇਹਦੇ ਲਈ ਉਹ ਸਿੰਪਲ ਜਿਹੜੀ ਡਾਇਗਰਾਮ ਉਹਦੇ ਨਾਲ ਐਕਸਪਲੇਨ ਕੀਤਾ ਜਾਂਦਾ ਕਿ ਇੱਧਰ ਕੁਆਂਟਿਟੀ ਆ ਮਤਲਬ ਡਿਮਾਂਡ ਅਤੇ ਸਪਲਾਈ ਆ ਉਹ ਐਕਸ ਉੱਤੇ ਫੋਰਨ ਐਕਸਚੇਂਜ ਰੇਟ ਦੀ, ਅਤੇ ਉਹ ਵਾਈ ਤੇ ਰੇਟ ਆਫ ਐਕਸਚੇਂਜ ਆ, ਜਿੱਥੇ ਡਿਮਾਂਡ ਫੋਰਨ ਐਕਸਚੇਂਜ ਦੀ ਅਤੇ ਸਪਲਾਈ ਫੋਰਨ ਐਕਸਚੇਂਜ ਦੀ ਦੋਨੋਂ ਇੰਟਰਸੈਕਟ ਕਰਦੇ ਆ ਉੱਥੇ ਰੇਟ ਜਿਹੜਾ ਉਹ ਡਿਸਾਈਡ ਹੋਏਗਾ। ਅਤੇ ਜੇ ਕਿਤੇ ਰੇਟ ਜਿਹੜਾ ਜੇ ਕਿਤੇ ਉਹ ਰੇਟ ਜ਼ਿਆਦਾ ਹੋ ਜਾਏ, ਤਾਂ ਸਪਲਾਈ ਜ਼ਿਆਦਾ ਹੋ ਜਾਏਗੀ ਡਿਮਾਂਡ ਘੱਟ ਜਾਏਗੀ, ਅਤੇ ਬਿਨਾਂ ਸ਼ੱਕ ਜਦੋਂ ਸਪਲਾਈ ਜ਼ਿਆਦਾ ਹੋਏਗੀ ਡਿਮਾਂਡ ਘਟੇਗੀ ਤਾਂ ਰੇਟ ਘੱਟ ਜਾਏਗਾ ਅਤੇ ਦੁਬਾਰਾ ਫਿਰ ਆਰਤੀ ਆ ਜਾਏਗਾ। ਜੇ ਕਿਤੇ ਰੇਟ ਆਫ ਇੰਟਰਸਟ ਰੇਟ ਆਫ ਐਕਸਚੇਂਜ ਘਟਾ ਦਿੱਤਾ ਜਾਵੇ ਤਾਂ ਡਿਮਾਂਡ ਜ਼ਿਆਦਾ ਹੋ ਜਾਏਗੀ, ਸਪਲਾਈ ਘੱਟ ਜਾਏਗੀ, ਦੈਨ ਡਿਮਾਂਡ ਜ਼ਿਆਦਾ ਹੋਣ ਦੇ ਉੱਤੇ ਰੇਟ ਆ ਜਿਹੜਾ ਉਹ ਦੁਬਾਰਾ ਵਧਾ ਦਿੱਤਾ ਜਾਏਗਾ, ਅਤੇ ਇਕੁਲੀਬ੍ਰੀਅਮ ਜਿਹੜਾ ਦੁਬਾਰਾ ਫਿਰ ਉਸੇ ਈ ਪੁਆਇੰਟ ਦੇ ਉੱਤੇ ਹੋ ਜਾਏਗਾ। ਅਤੇ ਇਸ ਤਰ੍ਹਾਂ ਉਸ ਤੋਂ ਬਾਅਦ ਨੈਕਸਟ ਹੈਗਾ ਫੈਕਟਰਸ ਕਿਹੜੇ ਜਿਹੜੇ ਪ੍ਰਭਾਵਿਤ ਕਰਦੇ ਆ ਫੋਰਨ ਐਕਸਚੇਂਜ ਰੇਟ ਨੂੰ। ਸਭ ਤੋਂ ਪਹਿਲਾਂ ਬੈਂਕਿੰਗ ਓਪਰੇਸ਼ਨਸ ਪ੍ਰਭਾਵਿਤ ਕਰਦੇ ਆ ਕਿ ਬੈਂਕਾਂ ਕਿਸ ਤਰ੍ਹਾਂ ਦਾ ਕੰਮ ਕਰਦੀਆਂ ਪਈਆਂ। ਬੈਂਕਿੰਗ ਸਿਸਟਮ ਦਾ ਫੋਰਨ ਐਕਸਚੇਂਜ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਲੋਕ ਜਦੋਂ ਆਪਣੇ ਦੇਸ਼ ਦੇ ਬੈਂਕ ਦੇ ਵਿੱਚ ਸਾਖ ਪੱਤਰਾਂ ਦੇ ਉੱਤੇ ਰੁਪਈਆ ਲਗਾਉਂਦੇ ਆ ਤਾਂ ਵਿਦੇਸ਼ੀ ਦੇਸ਼ਾਂ ਦੀ ਪੂੰਜੀ ਦਾ ਵਿਦੇਸ਼ਾਂ ਨੂੰ ਸਥਾਨਤਰਣ ਹੋ ਜਾਂਦਾ, ਅਤੇ ਵਿਦੇਸ਼ੀਆਂ ਦੇ ਸਾਖ ਪੱਤਰਾਂ ਦੀ ਖਰੀਦ ਕਰਦੇ ਆ ਤਾਂ ਉਸ ਵੇਲੇ ਵਿਦੇਸ਼ੀ ਪੂੰਜੀ ਸਾਡੇ ਦੇਸ਼ ਦੇ ਵਿੱਚ ਆਉਂਦੀ ਹੈ। ਠੀਕ ਹੈ ਜੀ, ਸਭ ਤੋਂ ਪਹਿਲਾਂ ਤਾਂ ਫੋਰਨ ਐਕਸਚੇਂਜ ਕਦੋਂ ਆਉਂਦੀ ਹੈ ਕਿ ਜਦੋਂ ਤੁਸੀਂ ਦੂਸਰੇ ਦੇਸ਼ ਦੇ ਸਾਖ ਪੱਤਰ ਖਰੀਦਦੇ ਹੋ, ਦੂਸਰੇ ਦੇਸ਼ ਦੀਆਂ ਸਿਕਿਉਰਟੀਜ਼ ਖਰੀਦਦੇ ਹੋ ਤਾਂ ਤੁਹਾਡੇ ਆਉਂਦੀ ਹੈ, ਜਦੋਂ ਕੋਈ ਤੁਹਾਡੇ ਖਰੀਦਦਾ ਤਾਂ ਤੁਹਾਡੀ ਜਾਂਦੀ ਹੈ। ਉਸ ਤੋਂ ਬਾਅਦ ਬੈਂਕ ਰੇਟ 'ਤੇ ਵੀ ਡਿਪੈਂਡ ਕਰਦਾ, ਜੇ ਬੈਂਕ ਰੇਟ ਜ਼ਿਆਦਾ ਹੋਏਗਾ ਤਾਂ ਉਸ ਦੇਸ਼ ਉਸ ਤਾਂ ਵਿਦੇਸ਼ੀਆਂ ਲਈ ਉਸ ਦੇਸ਼ ਦੇ ਵਿੱਚ ਨਿਵੇਸ਼ ਕਰਨਾ ਜ਼ਿਆਦਾ ਲਾਭਦਾਇਕ ਹੋਏਗਾ।
इसलिए वो विदेशी पूंजी ज़्यादा आएगी। उस तो बाद इकोनॉमिक कंडीशन से भी डिपेंड करता, प्रोटेक्शन की पॉलिसी होएगी तो इंपोर्ट घट किए जाएंगे, वार टाइम आ कि पीस टाइम आ, इस सारा जी इकोनॉमिक कंडीशन किस तरह दी चल रही उन्होंने फॉरन एक्सचेंज रेट रेट ऑफ एक्सचेंज जो डिटरमिन डिपेंड करता। मॉनेटरी कंडीशन से डिपेंड करता, जो इन्फ्लेशन की है तो विदेशी पूंजी जान लगती है फॉरन कंट्रीज़ में, जो डीफ्लेशन आ तो आशा की जाती है कि मुद्रा की मात्रा घट जाने इसका मुल बढ़ जाएगा। तो उस तो बाद नैक्सट हैगा कॉजेज ऑफ रिलेटड ऑफ एक्सचेंज रेट, कॉज रिलेट टू एक्सचेंज स्टॉक एक्सचेंज, स्टॉक एक्सचेंज इतने सिक्योरिटीज़ की खरीद बेच की जाती है, उत्थे किस तरह का रिलेशनशिप हैगा वह भी प्रभावित करता फॉरन एक्सचेंज में, उत्थे किस तरह का सिस्टम हैगा। पोलिटिकल कंडीशनस भी जो प्रभावित कर दी हैं कि जेकर देश के हालात ताकतवर तो मजबूत होंगे है तो फॉरन एक्सचेंज रेट साढ़े फॉरन एक्सचेंज रेट है जो फेवरेबल भी हो सकता है। उस तो ट्रेड मूवमेंट्स किसी के व्यापार करते पे हो, कि इंपोर्ट करते पे हो, कि एक्सपोर्ट करते हो पे हो, भी प्रभावित करता है। उस तो बाद कैपीटल फ्लो, जेकर कैपीटल फ्लो हों पे तो भी वटांदरा दर प्रभावित होंगी है, जेकर कैपीटल का फ्लो अमरीका तो भारत वालों हों हो तो वटांदरा दर वटांदरा बाजार में भारतीय रुपए की मांग बढ़ जाएगी। तो स्पैकुलेशन सट्टा जो लगाते तो स्टोरी ये भी यह समझिए भविख में रुपये की वटांदरा दर बढ़ जाएगी तो रुपये की मांग बढ़ जाती है, मतलब जिदा सट्टे वाले लगता है कि जो रेट बढ़ेगा तो वो बढ़ने के चांसिस होंगे तो अज उसकी डिमांड मांग बढ़ जाती है। इस तरह ये जो फैक्टर्स जो फॉरन एक्सचेंज रेट को अफेक्ट करते हैं। रिमेनिंग पार्ट आप नैक्सट लैक्चर करेंगे। थैंक यू सो मच।